subscribe Tag TV YouTube channel and press the notification button. Tag TV UK Talk Show, London Dialogue and Discourse, every Tuesday night, 7 p.m. UK time. You're watching UK Talk Show with Tahir Gora at Tag TV. Today we are talking about Sikh issues around the globe and particularly associated with Kartarpur Corridor and persecution of Sikhs in Pakistan and especially forced conversions of Sikh girls in Pakistan. I'm joined with Ms. Nina Gill, who was Member European Parliament and who's associated with Labour Party. So what is your take on Kartarpur Corridor and how would it help our Sikh communities to boost their spirituality? Well, I was one of the very fortunate few who was invited to the opening of the corridor, and it was an incredible experience last November. And I really have to hand it to both the governments on the initiative and, you know, my experience and all the Sikhs who were with me. We felt that this was something that was really for the Sikh community and once, you know, we've been asking for a very long time. And so it was a very important opening for everyone from the Sikh Dharam. And it was, you know, it's just a pity now that it is no longer open because of coronavirus. But it was an incredible move forward. And there was a lot of hope as well that it would lead to a positive recognition of the Sikh community. And, you know, we had hoped that it would help the Sikh community that is still residing in Pakistan. So do you fear any sort of a hidden agenda of Pakistani government in terms of supporting Khalistani elements on one hand, and on the other hand, they are trying to give a sort of a good gesture in terms of opening a Kartarpur corridor? Well, that's difficult to really say, but I think I would question, like all the Sikhs, I was initially, you know, hugely gladdened and impressed by the gesture that this was taking place. But I have to say that things haven't really improved for the Sikh community in Pakistan at all. And when you look at what was the percentage of minority communities in you know, at the time of partition, and the ones who were left behind in Pakistan, it was like 27%. And when you look at the percentages now, they're down to, I don't know, something like 2 or 3%. And so there has been this continuous conversions and people fleeing and not being able to practice their faith. So I think, you know, one has to question what was behind the motive, because, you know, we had a recent case post the opening of corridor where a young woman at Nankana Sahib was abducted and forced to convert, and there wasn't really any strong measures taken by the government there. And really, if this had been a real gesture to recognize the Sikh community, you would have expected them to have taken very strong measures against the perpetrators of that act. So there is a forced conversions of Hindu as well as Sikh girls, as you mentioned one case. Have you ever raised your concern and voice as a British politician and being the former member of European Union? Well, indeed, I've raised it a number of times. In fact, I've raised it within the Parliament itself, in the European Parliament. I've raised it on my visits to Pakistan. I have been there twice as
you know, as part of the European Parliament delegations. So, and I've raised it in the UK that it is of huge concern to us, the well-being of the Sikhs who are, you know, remaining in Pakistan, that they must be allowed to live and practice their faith in whatever way they want to. And I've always been given those assurances. But I must admit, many of this tended to be very hollow, because you would hear of another case following these reassurances. Have you ever heard any positive response from the former British citizen who happened to be now governor of Punjab in Pakistan, Mohammed Sarwar? I've spoken and I've met Mohammed Sarwar several times. And I mean, he did actually say to me, come to Punjab we'll take you around. I've met him briefly once. You know, he was actually the governor in European Parliament, and I did stress about the issue of the Sikhs. But you know, it is something I could raise with him again. I mean, he was trying to reassure me that they were very much concerned about the well-being of the Sikh community in the area. Finally, I'd like to know what is a solidarity point from British Sikh community towards your human rights causes? Well, I think our, you know, your ordinary everyday Sikh community are very concerned about the Sikh community in Pakistan, and they want to ensure that they are able to practice and live with, you know, within the religion in that country. However, there are many who have a different agenda in UK, and their agenda really is to let's say have a blind spot to these things. They tend not to acknowledge the perpetrators or the acts that have been practiced against the Sikhs. They tend to be very dismissive, because their agenda is to really disrupt Eastern Punjab, Indian Punjab, and they seem to think that somehow they would be supported in Pakistan. I think, in my view, it's a very misguided policy, and I have huge concerns about that, because I think majority of the population, the Punjabi Sikh population in UK, identifies itself with India and Punjab, and that's where their families are, that's where their concerns are, and they want to continue to support the Indian Punjab, and they do not wish to be aligned with the Pakistani Punjab. So in the end, anything you'd like to add in your message and you think we are missing in our conversation? Well, no, I would just like to say that, you know, we need to ensure that we take up action and support the Sikh community wherever it might be in the world. And we do not allow people who have their own political agenda to hijack that debate and try and find mechanisms and perhaps make presentations to the representatives of the Pakistani government here to say they must ensure that the rights of Sikhs in Pakistan are maintained and they are not violated. Thank you very much for your time. We really appreciate your take on those very important and sensitive issues. Thank you so much. Thank you. You just heard Ms. Nina Gill's comments.
Now I'm connected with Mr. Jaswant Singh Thekedar, who's president Miri Piri Gurdwara, London. Welcome, Jaswant Paji. ਮੈਂ ਜੀ ਆਇਆਂ ਨੂੰ ਆਖਣਾ ਸਤਿ ਸ਼੍ਰੀ ਅਕਾਲ ਵੀਰ ਜੀ ਤੁਸੀਂ ਲੰਡਨ ਦੇ ਵਿੱਚ ਬਹਿ ਕੇ ਕਿਸ ਤਰ੍ਹਾਂ ਦੇਖ ਰਹੇ ਜੇ ਕਰਤਾਰਪੁਰ ਕੋਰੀਡੋਰ ਨੂੰ ਜਿਹਨੂੰ ਇੱਕ ਸਾਲ ਹੋ ਚੱਲਾ ਹੈਗਾ ਔਰ ਤੁਹਾਡੇ ਦਰਸ਼ਨ ਹੋਏ ਗਏ ਤੁਸੀਂ ਹਾਂਜੀ ਅਸੀਂ ਗਏ ਸੀ ਪਹਿਲੇ ਜੱਥੇ ਵਿੱਚ ਗਏ ਜੀ ਅੱਛਾ ਤੇ ਕੀ ਤੁਹਾਨੂੰ ਅਰੇਂਜਮੈਂਟ ਲੱਗਿਆ ਕੀ ਤੁਹਾਡੀ ਫੀਲਿੰਗ ਉੱਥੇ ਹੋਈ ਉਸ ਟਾਈਮ ਤਾਂ ਗੁਰਦੁਆਰਾ ਤੋਂ ਨਾ ਬਹੁਤ ਵੱਡਾ ਬਣਾਇਆ ਜੀ ਕਾਫੀ ਵੱਡਾ ਗੁਰਦੁਆਰਾ ਸੀ ਔਰ ਏਰੀਆ ਵੀ ਸੋਹਣਾ ਬਣਾਇਆ ਟਰਮੀਨਲ ਵੀ ਉਹਨਾਂ ਦਾ ਚੰਗਾ ਸੀ ਔਰ ਇਹ ਤਾਂ ਤੁਹਾਨੂੰ ਪਤਾ ਜਦੋਂ ਸਿੱਖ ਜਾਣ ਤਾਂ ਉਹ ਰਿਸਪੈਕਟ ਤਾਂ ਕਰਦੇ ਹੀ ਆ ਉੱਤੋਂ ਰਾਈਟ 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 ਤੁਸੀਂ ਗੱਲ ਕੀਤੀ ਕਿ ਜਦੋਂ ਉੱਥੇ ਜਾਏ ਜਾਣ ਸਾਡੇ ਸਿੱਖ ਭੈਣ ਭਰਾ ਉੱਤੋਂ ਉੱਤੋਂ ਰਿਸਪੈਕਟ ਕਰਦੇ ਨੇ ਤੇ ਅੰਦਰ ਦਾ ਕੀ ਉਹਨਾਂ ਦਾ ਏਜੰਡਾ ਹੁੰਦਾ ਹੈ ਉਹ ਤੁਸੀਂ ਕੀ ਫੀਲ ਕਰਦੇ ਜੇ ਠੀਕ ਹੈ ਕੋਈ ਵੀ ਦੂਜਾ ਧਰਮ ਹੈ ਜਿਹੜਾ ਭਾਵੇਂ ਹਿੰਦੂ ਧਰਮ ਹੈ ਸਿੱਖ ਧਰਮ ਹੈ ਜਾਂ ਕ੍ਰਿਸਚੈਨਿਟੀ ਆ ਉਹਨਾਂ ਲਈ ਉਹ ਸਾਰੇ ਕਾਫਰ ਨੇ ਤੁਸੀਂ ਕਿਹਾ ਕਿ ਉਹਨਾਂ ਵਾਸਤੇ ਸਾਰੇ ਕਾਫਰ ਨੇ ਔਰ ਜਦੋਂ ਅਸੀਂ ਇਹ ਸੂਰਤ ਹਾਲ ਦੇਖਦੇ ਇੱਕ ਪਾਸੇ ਕਰਤਾਰਪੁਰ ਖੋਲ੍ਹਦੇ ਨੇ ਦੂਜੇ ਪਾਸੇ ਗ੍ਰੰਥੀ ਸਾਹਿਬ ਦੀ ਬੇਟੀ ਜਿਹੜੀ ਹੈਗੀ ਹੈ ਉਹਨੂੰ ਫੋਰਸ ਕਨਵਰਜਨ ਇਸਲਾਮ ਹੁੰਦੀ ਹੈ ਔਰ ਗਵਰਨਮੈਂਟ ਦੀ ਬੜੀ ਇੰਸ਼ੋਰੈਂਸ ਦੇ ਬਾਵਜੂਦ ਵੀ ਉਹ ਬੱਚੀ ਜਿਹੜੀ ਹੈ ਜਗਜੀਤ ਕੌਰ ਉਹ ਅਜੇ ਤੱਕ ਵਿਚਾਰੀ ਉਹਨਾਂ ਦੇ ਕੋਲ ਹੀ ਫਸੀ ਹੋਈ ਹੈ ਅਤੇ ਤੁਸੀਂ ਜਿਹੜੇ ਗਵਰਨਰ ਸਨ ਪੰਜਾਬ ਦੇ ਇਸ ਵੇਲੇ ਉੱਥੇ ਜਿਹੜੇ ਪਾਕਿਸਤਾਨੀ ਮੁਹੰਮਦ ਸਰਨਵਰ ਨੇ ਉਹ ਤਾਂ ਬ੍ਰਿਟਿਸ਼ ਸਿਟੀਜ਼ਨ ਵੀ ਨੇ ਤੁਸੀਂ ਉਹਨਾਂ ਨਾਲ ਰਾਬਤਾ ਕੀਤਾ ਤੁਹਾਡੇ ਗੁਰਦੁਆਰੇ ਨੇ ਰਾਬਤਾ ਕੀਤਾ ਉਹਨਾਂ ਨੂੰ ਕਿਹਾ ਕਿ ਇੰਝ ਨਹੀਂ ਹੋਣਾ ਚਾਹੀਦਾ ਹੈਗਾ ਇਸਲਾਮਾਬਾਦ ਵਿੱਚ ਗਵਰਨਮੈਂਟ ਨੇ ਚਾਹਿਆ ਕਿ ਮੰਦਰ ਬਣਾ ਦਈਏ ਉਹਨਾਂ ਦੇ ਲੋਕਾਂ ਨੇ ਉਹਨਾਂ ਦੇ ਮੌਲਵੀਆਂ ਨੇ ਉਹਨਾਂ ਦੇ ਧਾਰਮਿਕ ਸੰਸਥਾਵਾਂ ਨੇ ਨਹੀਂ ਬਣ ਦਿੱਤਾ ਗਵਰਨਮੈਂਟ ਉੱਥੇ ਇੰਨੀ ਪਾਵਰਫੁਲ ਨਹੀਂ ਹੈ ਕਿ ਮੌਲਵੀਆਂ ਦੇ ਉੱਤੇ ਕੋਈ ਰੂਲ ਕਰ ਸਕੇ ਇਹ ਹਿੰਦੁਸਤਾਨ ਵਾਂਗ ਨਹੀਂ ਹੈ ਕਿ ਗਵਰਨਮੈਂਟ ਜੇ ਡਿਸੀਜਨ ਲੈ ਲਿਆ ਤੇ ਥੱਲੇ ਚਲੇ ਆ ਉਹ ਪੰਡਿਤ ਜਾਂ ਗ੍ਰੰਥੀ ਜਾਂ ਪ੍ਰੀਸਟ ਉਹਨਾਂ ਦਾ ਆਖਾ ਨਾਮ ਹਿੰਦੁਸਤਾਨ ਨਹੀਂ ਹੈ ਕਿ ਡੈਮੋਕ੍ਰੇਸੀ ਹੈ ਦੂਜੇ ਬੰਨੇ ਉਹ ਕਹਿੰਦੇ ਆ ਕਿ ਅਸੀਂ ਇਸਲਾਮ ਦੇ ਨਾਮ ਵਿੱਚ ਆਪਣਾ ਦੇਸ਼ ਹੈ ਅਸੀਂ ਦੂਸਰੇ ਧਰਮਾਂ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਕਰਦੇ ਦੇਖੋ ਉਹ ਤਾਂ ਕਹਿੰਦੇ ਨੇ ਕਿ ਅਸੀਂ ਬਰਦਾਸ਼ਤ ਨਹੀਂ ਕਰਦੇ ਉਹ ਕਹਿੰਦੇ ਨੇ ਅਸੀਂ ਟੂ ਨੇਸ਼ਨ ਥਿਊਰੀ 'ਤੇ ਬਣਾਇਆ ਔਰ ਉੱਥੇ ਅਸੀਂ ਦੇਖਦੇ ਹਾਂ ਕਿ ਜਿਹੜੀ ਸਾਡੀ ਸਿੱਖ ਬਰਾਦਰੀ ਸੀ ਉਹਨਾਂ ਦੀ ਚੰਗੀ ਪਰਸੈਂਟੇਜ ਸੀ ਉਹ ਘੱਟਦੇ ਘੱਟਦੇ ਬਹੁਤ ਘੱਟ ਗਈ ਲੇਕਿਨ ਆਈ ਵਾਸ਼ ਵਾਸਤੇ ਪਾਕਿਸਤਾਨ ਦੀ ਸਰਕਾਰ ਨੇ ਕਹਿੰਦੇ ਨੇ ਜੀ ਕਿ ਅਸੀਂ ਬੜਾ ਕੁਝ ਕਰ ਰਹੇ ਹਾਂ ਲੇਕਿਨ ਇੰਨੇ ਗੁਰਦੁਆਰੇ ਸਨ ਉੱਥੇ ਸੈਂਕੜਾਂ ਦੀ ਤਾਦਾਦ ਵਿੱਚ ਗੁਰਦੁਆਰੇ ਸਨ ਪਾਕਿਸਤਾਨ ਦੇ ਵਿੱਚ ਹੁਣ ਕੋਈ ਦੋ ਤਿੰਨ ਗੁਰਦੁਆਰੇ ਐਕਟਿਵ ਰਹਿ ਗਏ ਨੇ ਤਾਂ ਤੁਸੀਂ ਕਦੀ ਬਰਤਾਨੀਆ ਦੇ ਵਿੱਚੋਂ ਪਾਕਿਸਤਾਨ ਦੀ ਸਰਕਾਰ ਦੇ ਉੱਤੇ ਪ੍ਰੈਸ਼ਰ ਕੀਤਾ ਕਿ ਬਈ ਤੁਸੀਂ ਆਈ ਵਾਸ਼ ਵਾਸਤੇ ਇੱਕ ਦੋ ਗੁਰਦੁਆਰੇ ਤਾਂ ਬਣਾ ਦਿੰਦੇ ਜੇ ਬਾਕੀ ਗੁਰਦੁਆਰਿਆਂ ਦਾ ਕੀ ਬਣਨਾ ਹੈਗਾ ਨਹੀਂ ਗੁਰਦੁਆਰੇ ਤਾਂ ਉਹਨਾਂ ਕਾਫੀ ਬਣਾਇਆ ਜੀ ਇੱਕ ਦੋ ਗੁਰਦੁਆਰੇ ਨਹੀਂ ਜੀ ਜਿਹੜੇ ਇਤਿਹਾਸਿਕ ਗੁਰਦੁਆਰੇ ਆ ਉਹਨਾਂ ਦੀ ਸਿੱਖਾਂ ਨੇ ਕਾਫੀ ਪੈਸਾ ਵੀ ਦਿੱਤਾ ਤੁਹਾਨੂੰ ਸ਼ਾਇਦ ਇਹ ਪਤਾ ਹੋਏਗਾ ਕਿ ਪਹਿਲੇ ਉਹ ਪਸੰਦ ਨਹੀਂ ਸੀ ਕਰਦੇ ਟੂਰਿਸਟ ਸਿੱਖ ਉੱਥੋਂ ਜਦੋਂ ਉਹਨਾਂ ਨੂੰ ਇਹ ਪਤਾ ਲੱਗਾ ਕਿ ਜਿਹੜਾ ਸਿੱਖ ਟੂਰਿਸਟ ਆਉਣ ਦੇ ਨਾਲ ਸਾਡੀ ਇਕਾਨਮੀ ਨੂੰ ਬਹੁਤ ਫਰਕ ਪੈਂਦਾ ਹੁਣ ਜੇ ਇੱਥੋਂ 10,000 ਘੱਟੋ ਘੱਟ ਵੀ ਸਿੱਖ ਸਾਲ ਚ ਦੋ ਵਾਰੀ ਜਾਂਦਾ 10-10,000 ਤੇ ਇੱਕ ਸਿੱਖ ਜਿਹੜਾ ਮਿਨੀਮਮ ਵੀ ਜੇ ਖਰਚੇਗਾ ਤਾਂ ਉਹ 2,000 ਪਾਉਂਡ ਖਰਚੇਗਾ ਤੇ ਤੁਸੀਂ ਉਹਨੂੰ ਮਲਟੀਪਲਾਈ ਕਰ ਲਓ ਕਿੰਨੇ ਬਿਲੀਅਨ ਬਣ ਜਾਂਦਾ ਉਹਨਾਂ ਨੇ ਇੱਕ ਟੂਰਿਸਟ ਕੇਂਦਰ ਬਣਾ ਦਿੱਤਾ ਤੇ ਇਹਦੇ ਵਿੱਚ ਮੈਂ ਇਹ ਵੀ ਕਹਾਂਗਾ ਕਿ ਥੋੜ੍ਹਾ ਜਿਹਾ ਕਸੂਰ ਇੰਡੀਆ ਗਵਰਨਮੈਂਟ ਦਾ ਵੀ ਹੈ ਉਹ ਇਹ ਆ ਵੀ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਬਣਿਆ ਤੇ ਇੱਕ ਸਮਝੌਤਾ ਹੋਇਆ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਕਿ ਜਿਹੜੇ ਧਾਰਮਿਕ ਸਥਾਨ ਹੋਣਗੇ ਉਹਨਾਂ ਦੇ ਜਿਹੜੇ ਆ ਉਹ ਟਰੱਸਟ ਬਣੇਗਾ ਜਿੱਦਾਂ ਹਿੰਦੁਸਤਾਨ ਦੇ ਵਿੱਚ ਵਿਕਾਸ ਬੋਰਡ ਬਣਿਆ ਤੇ ਹਿੰਦੁਸਤਾਨ ਦੀ ਗਵਰਨਮੈਂਟ ਨੇ ਦੋ ਵਿਕਾਸ ਬੋਰਡ ਬਣਾ ਤੇ ਇੱਕ ਸੁੰਨੀ ਵਿਕਾਸ ਬੋਰਡ ਇੱਕ ਸ਼ੀਆ ਵਿਕਾਸ ਬੋਰਡ
ਉਹਨਾਂ ਦੇ ਜਿੰਨੇ ਮੁਲਾਜ਼ਮ ਹੈ ਸਾਰੇ ਮੁਕਮਾਂ ਦੇ ਚੇਅਰਮੈਨ ਵੀ ਮੁਕਮਾਂ। ਦੂਜੇ ਬੰਨੇ ਪਾਕਿਸਤਾਨ ਨੇ ਨਾ ਹਿੰਦੂਆਂ ਦਾ ਕੋਈ ਵਕਾਬੋਰਡ ਬਣਾਇਆ, ਨਾ ਸਿੱਖਾਂ ਦਾ ਕੋਈ ਵਕਾਬੋਰਡ ਬਣਾਇਆ, ਨਾ ਕੋਈ ਹਿੰਦੁਸਤਾਨ ਦੀ ਸਰਕਾਰ ਵੱਲੋਂ ਰੋਸ ਪ੍ਰਗਟ ਕੀਤਾ ਗਿਆ। ਹੁਣ ਇੱਕ ਮੁਸਲਮਾਨ ਕਿਵੇਂ ਬਲੀਵ ਕਰੇਗਾ ਕਿ ਮੰਦਰ ਨੂੰ ਮੈਂ ਮੰਦਰ ਦੀ ਰੱਖਿਆ ਕਰਾਂ, ਮੰਦਰ ਦੇ ਜਿੱਥੇ ਸਟੈਚੂ ਆ ਉਹਨਾਂ ਨੂੰ ਸੰਭਾਲ ਕੇ ਰੱਖਾਂ, ਉਹਨਾਂ ਦਾ ਧਰਮ ਇਜਾਜ਼ਤ ਨਹੀਂ ਦਿੰਦਾ, ਤੇ ਉਹਦਾ ਮੁਲਾਜ਼ਮ ਸਾਰੇ ਮੁਸਲਮਾਨ ਹੈ ਤੇ ਉਹਨਾਂ ਦੇ ਮੁਲਾਜ਼ਮ ਤੇ ਚੇਅਰਮੈਨ ਵੀ ਮੁਸਲਮਾਨ ਹੈ। ਇਸੇ ਤਰ੍ਹਾਂ ਸਿੱਖ ਧਰਮ ਦੇ ਗੁਰੂ ਜਿੰਨੇ ਆ ਉਹਦਾ ਵਕਾਰ ਬੋਰਡ ਵੀ ਮੁਸਲਮਾਨ ਹੈ ਤੇ ਉਹਦੇ ਮੁਲਾਜ਼ਮ ਵੀ ਮੁਸਲਮਾਨ ਹੈ। ਇਹ ਬੜੀ ਵੱਡੀ ਇੱਕ ਉਹਨਾਂ ਦਾ ਧੱਕਾ ਵਾ ਹਿੰਦੂਆਂ ਨਾਲ ਤੇ ਸਿੱਖਾਂ ਨਾਲ। ਅਸੀਂ ਇਹ ਇੰਡੀਆ ਗੌਰਮੈਂਟ ਨੂੰ ਵੀ ਮੰਗ ਪੱਤਰ ਦਿੱਤਾ ਸੀ ਕਿ ਸਮਝੌਤਾ ਬਿਟਵੀਨ ਦੋਵਾਂ ਕੰਟਰੀਆਂ ਦੇ ਵਿੱਚ ਹੋਇਆ ਤੇ ਤੁਸੀਂ ਇਹਦੇ ਲਈ ਕਿਉਂ ਨਹੀਂ ਸਟੈਪ ਚੁੱਕਦੇ? ਹੁਣ ਸਿੱਖਾਂ ਦਾ ਹੀ ਤੇ ਥੋੜੇ ਗੁਰਦੁਆਰੇ ਤਾਂ ਠੀਕ ਮੰਨ ਲੱਗ ਪਏ ਕਿ ਸਿੱਖ 10-10 ਹਜ਼ਾਰ ਟੂਰਿਸਟ ਜਾਂਦਾ ਉੱਥੇ, ਵਿਸਾਖੀ ਤੇ ਵੀ ਔਰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਵੀ, ਤੇ ਓਦਾਂ ਵੀ ਜਾਣ ਆਉਣ ਬਣਿਆ ਰਹਿੰਦਾ। ਪਾਕਿਸਤਾਨ ਨੇ ਜਿਹੜੀ ਖਾਲਸਾ ਦੀ ਮੂਵਮੈਂਟ ਹੈ ਉਹ ਨੌਜਵਾਨ ਜਿਹੜੇ ਪਾਕਿਸਤਾਨ ਚਲੇ ਗਏ ਸੀ ਉਹਨਾਂ ਦੇ ਸਿਰ ਤੇ 35 ਸਾਲ ਹਿੰਦੁਸਤਾਨ ਨੂੰ ਡਰਾਉਂਦਿਆਂ ਕੱਢ ਲਏ। ਉਹਨਾਂ ਨੂੰ ਉਹਨਾਂ ਦਾ ਤਾਂ ਕੋਈ ਨੁਕਸਾਨ ਨਹੀਂ ਹੋਇਆ, ਮਰੇ ਸਿੱਖ ਸ਼ਹੀਦ ਸਿੱਖ ਹੋਏ, ਲੜਾਈ ਸਾਡੀ ਹਿੰਦੁਸਤਾਨ ਨਾਲ ਹੋਈ ਤੇ ਬੈਨੀਫਿਟ ਪਾਕਿਸਤਾਨ ਗੌਰਮੈਂਟ ਦਾ। ਪਾਕਿਸਤਾਨ ਗੌਰਮੈਂਟ ਕਦੀ ਸਿੱਖਾਂ ਨੂੰ ਖਾਲਸਾ ਲੈ ਕੇ ਦਿੱਤੇਗਾ ਤੇ ਨਾ ਉਹ ਖਾਲਸਾ ਦੇ ਹੱਕ ਵਿੱਚ ਹੈ। ਉਹ ਇਹ ਕਹੇਗਾ ਵੀ ਦੌਲ ਆਪਾਂ ਪਾਈ ਜਾਏ, ਗੋਲੀ ਸਿੱਕਾ ਚੱਲਦਾ ਰਹੇ, ਸਿੱਖ ਮਰਦਿਆ ਮਰੀ ਜਾਣ, ਉਹਨਾਂ ਨੂੰ ਹਿੰਦੁਸਤਾਨ 'ਚ ਲੜਾਈ ਚਾਹੀਦੀ ਆ ਕਿਸੇ ਨਾ ਕਿਸੇ ਬਹਾਨੇ। ਤੁਸੀਂ ਦੋ ਬੜੀਆਂ ਵੱਡੀਆਂ ਇੰਪੋਰਟੈਂਟ ਗੱਲਾਂ ਕੀਤੀਆਂ। ਤੁਸੀਂ ਕਿਹਾ ਕਿ ਇੱਕ ਤਾਂ ਜਿਹੜਾ ਸਿੱਖ ਰਿਲੀਜੀਅਸ ਟੂਰਿਜ਼ਮ ਹੈ ਪਾਕਿਸਤਾਨ ਦੇ ਵਿੱਚ ਹੁੰਦਾ ਹੈ ਉਹਦਾ ਪਾਕਿਸਤਾਨ ਨੂੰ ਬਹੁਤ ਫਾਇਦਾ ਹੈ, ਦੂਜੇ ਪਾਸੇ ਉਹਨਾਂ ਨੂੰ ਜਿਹੜੇ ਖਾਲਿਸਤਾਨੀ ਐਲੀਮੈਂਟਸ ਨੇ ਉਹਨਾਂ ਨੂੰ ਪ੍ਰਵੋਕ ਕਰਕੇ ਬੜਾ ਫਾਇਦਾ ਮਿਲਦਾ, ਉਹ ਲੈ ਨਹੀਂ ਸਕਦੇ, ਬਣਾ ਨਹੀਂ ਸਕਦੇ ਖਾਲਿਸਤਾਨ ਕਦੀ, ਲੇਕਿਨ ਉਹ ਰੋਲਾ ਰੱਪਾ ਪਾਈ ਰੱਖਣਗੇ। ਤੁਸੀਂ ਕਿੰਨਾ ਕੁ ਸਮਝਦੇ ਜੇ ਕਿ ਕਿੰਨਾ ਕੁ ਸਟਰੋਂਗ ਇਸ ਵੇਲੇ ਖਾਲਿਸਤਾਨੀ ਐਲੀਮੈਂਟਸ ਬਰਤਾਨੀਆ ਦੇ ਵਿੱਚ ਹੈਗਾ ਜਿਹੜਾ ਪਾਕਿਸਤਾਨ ਦੀ ਮਦਦ ਕਰ ਸਕਦਾ ਹੋਵੇ? ਦੇਖੋ ਜੀ, ਜੇ ਹਿੰਦੁਸਤਾਨ ਦੀ ਸਰਕਾਰ ਚਾਹੇ ਤੇ ਇਹ ਲੋਕ ਘੱਟ ਸਕਦੇ ਆ, ਜੇ ਹਿੰਦੁਸਤਾਨ ਦੀ ਸਰਕਾਰ ਚਾਹੇ ਤੇ ਇਹ ਵੱਧ ਸਕਦੇ ਆ। ਹੁਣ ਤੁਸੀਂ ਕਹਿੰਦੇ ਹੋ ਇਹ ਕਿਵੇਂ ਹੋ ਸਕਦਾ, ਹਿੰਦੁਸਤਾਨ ਦੀ ਸਰਕਾਰ ਨੂੰ ਕੀ ਲੋੜ ਆਉਂਦਾ ਹੁੰਦੀ? ਜੇ ਹਿੰਦੁਸਤਾਨ ਦੇ ਵਿੱਚ ਪੰਜਾਬ ਵਿੱਚ ਸਿੱਖਾਂ ਦੇ ਮਸਲੇ ਹੱਲ ਨਾ ਹੋਣਗੇ ਤੇ ਇਹ ਐਲੀਮੈਂਟ ਵਧੇਗਾ। ਜੇ ਉੱਥੇ ਰਾਹਤ ਦਿੱਤੇ ਜਾਣਗੇ, ਇਨਸਾਫ ਮਿਲਦਾ ਜਾਏਗਾ ਤੇ ਇਹ ਆਵਾਜ਼ ਘਟੇਗੀ। ਇਹ ਡਿਪੈਂਡ ਕਰਦਾ ਇੰਡੀਅਨ ਗੌਰਮੈਂਟ ਦੇ ਉੱਤੇ, ਉਹ ਘਟਾਉਣਾ ਚਾਹੁੰਦੀ ਹੈ ਜਾਂ ਵਧਾਉਣਾ ਚਾਹੁੰਦੀ ਹੈ। ਲੇਕਿਨ ਭਾਜੀ ਅਸੀਂ ਦੇਖਦੇ ਹਾਂ ਕਿ ਇੰਡੀਆ ਦੇ ਵਿੱਚ, ਮੈਂ ਵੀ ਜਾਂਦਾ ਰਹਿੰਦਾ ਹੈਗਾ ਸਾਲ ਵਿੱਚ 1-2 ਵਾਰੀ, ਮੈਂ ਤਾਂ ਉੱਥੇ ਪੰਜਾਬ ਵਿੱਚ ਦੇਖਦਾ ਕਿ ਉੱਥੇ ਜਿਹੜੀ ਸੈਂਟਰ ਦੀ ਸਰਕਾਰ ਹੈ, ਮੋਦੀ ਸਰਕਾਰ ਖਾਸ ਤੌਰ 'ਤੇ, ਉਹ ਤਾਂ ਬਹੁਤ ਹੀ ਪਿਆਰ ਔਰ ਜਿਹੜਾ ਇੱਜ਼ਤ ਦਿੰਦੇ ਨੇ ਸਿੱਖ ਧਰਮ ਨੂੰ ਵੀ ਔਰ ਸਿੱਖ ਕਮਿਊਨਿਟੀ ਨੂੰ ਵੀ। ਤੁਹਾਨੂੰ ਇਹ ਸ਼ਿਕਾਇਤ ਸੈਂਟਰ ਦੀ ਸਰਕਾਰ ਨਾਲ ਹੋਵੇਗੀ ਜਾਂ ਜਿਹੜੀ ਪੰਜਾਬ ਦੀ ਸਰਕਾਰ ਹੈ ਉਹਨਾਂ ਨਾਲ ਹੋਵੇਗੀ? ਦੇਖੋ ਜਿਹੜੀ ਤੁਸੀਂ ਗੱਲ ਕਹੀ ਹੈ, ਜਦੋਂ ਦੀ ਮੋਦੀ ਸਰਕਾਰ ਆਈ ਹੈ ਉਦੋਂ ਦੇ ਹਾਲਾਤ ਬਹੁਤ ਬਦਲੇ ਆ। ਉਹਨਾਂ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿਹੜਾ ਐਂਟੀ ਸਿੱਖ ਹੋਵੇ। ਪਰ ਮੋਦੀ ਸਾਹਿਬ ਦੀ ਸਰਕਾਰ ਤੋਂ ਪਹਿਲੇ ਜਿੰਨੀਆਂ ਵੀ ਸਰਕਾਰਾਂ ਨੇ ਉਹਨਾਂ ਨੇ ਸਾਡੇ ਬਹੁਤ ਨੌਜਵਾਨੀ ਗਰਕ ਕੀਤੀ ਆ, ਕਤਲ ਕੀਤੇ ਨੇ, ਸ਼ਹੀਦ ਕੀਤੇ ਨੇ, ਬਹੁਤ ਜ਼ਿਆਦਾ ਜ਼ੁਲਮ ਕੀਤਾ। ਔਰ ਇੰਦਰਾ ਗਾਂਧੀ ਨੇ ਤਾਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਕੇ ਹਜ਼ਾਰਾਂ ਬੰਦਿਆਂ ਨੂੰ ਮਾਰਿਆ, ਸ਼ਹੀਦ ਕੀਤਾ, ਉਹ ਸਿੱਖ ਕਦੀ ਭੁੱਲ ਨਹੀਂ ਸਕਦੇ। ਇਹ ਚਾਹੀਦਾ ਪਾਰਲੀਮੈਂਟ ਦੇ ਵਿੱਚ ਮਾਫ਼ੀ ਮੰਗੀ ਜਾਏ ਕਿ ਇੰਦਰਾ ਗਾਂਧੀ ਦੀ ਗੌਰਮੈਂਟ ਨੇ ਜਿਹੜਾ ਹਮਲਾ ਕੀਤਾ ਦਰਬਾਰ ਸਾਹਿਬ 'ਚ ਫੌਜ ਦੇ ਰਾਹੀਂ, ਉਹ ਸਰਕਾਰ ਦੀ ਬੜੀ ਵੱਡੀ ਗਲਤੀ ਸੀ।
ਤੇ ਜਿਹੜੀ ਪੰਜਾਬ ਦੀ ਇਸ ਵੇਲੇ ਉੱਥੇ ਗਵਰਨਮੈਂਟ ਹੈਗੀ ਹੈ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੀ, ਉਹ ਕਾਂਗਰਸ ਦੀ ਗਵਰਨਮੈਂਟ ਹੈ, ਉਹ ਖਾਲਿਸਤਾਨੀ ਐਲੀਮੈਂਟਸ ਦੇ ਖਿਲਾਫ਼ ਵੀ ਬੋਲਦੇ ਨੇ ਔਰ ਸਿੱਖ ਭਾਈਚਾਰੇ ਔਰ ਸਿੱਖ ਰਾਈਟਸ ਦੇ ਬਾਰੇ 'ਚ ਵੀ ਬੋਲਦੇ ਨੇ, ਤੁਸੀਂ ਕਿੰਨਾ ਕੁ ਸਹਿਮਤ ਜੇ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੀ ਸਰਕਾਰ ਦੇ ਨਾਲ? ਨਿੱਜੀ ਤੌਰ 'ਤੇ ਬਹੁਤ ਚੰਗੇ ਬੰਦੇ ਆ ਔਰ ਉਹ ਵੀ ਸਿੱਖ ਨੇ, ਪਰ ਹਾਲਾਤ ਆ ਵੀ ਜਦੋਂ ਇੱਕ ਬੀਜ ਬੀਜਿਆ ਗਿਆ ਹੋਵੇ ਜਾਂ ਉਹਦੀ ਪੂਰਾ ਬੀਜ ਜ਼ਮੀਨ ਤੋਂ ਖਤਮ ਕਰ ਦਿੱਤਾ ਜਾਵੇ, ਜਿਹੜਾ ਡਰੱਗ ਦਾ ਅਤੇ ਸ਼ਰਾਬ ਦਾ ਧੰਦਾ ਅਕਾਲੀ ਦਲ ਦੀ ਗੌਰਮੈਂਟ ਨੇ ਉੱਥੇ ਚਾਲੂ ਕੀਤਾ ਸੀ, ਉਹਨੂੰ ਅਮਰਿੰਦਰ ਸਿੰਘ ਦੀ ਸਰਕਾਰ ਪੂਰੀ ਤਰ੍ਹਾਂ ਹਟਾ ਨਹੀਂ ਸਕੀ। ਅੱਜ ਵੀ ਉਸੇ ਤਰ੍ਹਾਂ ਬੰਦੇ ਮਾਰੇ ਨੇ, ਕੋਈ ਡਰੱਗ ਨਾਲ ਮਾਰਿਆ, ਕੋਈ ਸ਼ਰਾਬ ਦੇ ਨਸ਼ੇ 'ਚ ਮਾਰਿਆ। ਜੇ ਸਰਕਾਰ ਚਾਹੇ ਤਾਂ ਕੰਟਰੋਲ ਕਰਨਾ ਚਾਹੇ ਤਾਂ ਕਰ ਸਕਦੀ ਆ, ਪਰ ਕਿਉਂ ਨਹੀਂ ਹੋ ਰਿਹਾ ਇਹ ਤਾਂ ਸਰਕਾਰ ਹੀ ਜਾਣਦੀ। ਤੁਸੀਂ ਕਿਹਾ ਕਿ ਇਹ ਜਿਹੜਾ ਡਰੱਗਸ ਦਾ ਔਰ ਨਸ਼ਿਆਂ ਦਾ ਜਿਹੜਾ ਮਸਲਾ ਹੈਗਾ ਪੰਜਾਬ ਦਾ ਬਹੁਤ ਵੱਡਾ ਮਸਲਾ ਹੈ, ਸਰਕਾਰ ਓਨੀ ਜਿਹਨੂੰ ਇਫੈਕਟਿਵ ਤਰੀਕੇ ਨਾਲ ਇਹਨੂੰ ਨਹੀਂ ਕੰਟਰੋਲ ਕਰ ਪਾ ਰਹੀ। ਦੂਜੇ ਪਾਸੇ ਭਾਅ ਜੀ ਇਹ ਸਵਾਲ ਉੱਠਦਾ ਹੈ ਕਿ ਜਿਹੜੀ ਸਿੱਖ ਧਰਮ ਦੇ ਨਾਲ ਇੱਕ ਖਾਸ ਤਰ੍ਹਾਂ ਦੀ ਉੱਥੇ ਇੱਕ ਹੈ ਸੀ ਗਰੀਵੀਅੰਸ ਸੀ, ਉਹ ਤਾਂ ਸਾਨੂੰ ਹੁਣ ਨਜ਼ਰ ਨਹੀਂ ਆਉਂਦੀ। ਮੈਂ ਪੰਜਾਬ ਜਾਂਦਾ ਅਤੇ ਮੈਨੂੰ ਭਾਵੇਂ ਪਟਿਆਲਾ ਹੋਵੇ ਭਾਵੇਂ ਅੰਮ੍ਰਿਤਸਰ ਹੋਵੇ, ਮੈਨੂੰ ਕਿਸੇ ਜਗ੍ਹਾ ਦੇ ਉੱਤੇ ਵੀ ਸਿੱਖਾਂ ਦੀ ਇਹ ਫੀਲਿੰਗ ਨਜ਼ਰ ਨਹੀਂ ਆ ਰਹੀ ਕਿ ਉਹਨਾਂ ਦੇ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ, ਅਤੇ ਇਹ ਸਿਚੁਏਸ਼ਨ ਤੁਹਾਨੂੰ ਵੀ ਨਜ਼ਰ ਆ ਰਹੀ ਹੈ? ਨਹੀਂ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਇਸ ਸਮੇਂ ਇੱਦਾਂ ਦੀ ਸਿਚੁਏਸ਼ਨ ਨਹੀਂ ਹੈ, ਧਰਮ ਦੇ ਅਗੇਂਸਟ ਸਰਕਾਰ ਨਹੀਂ ਹੈ। ਪਰ ਜਿਹੜੇ ਸਿੱਖਾਂ ਦੇ ਮਸਲੇ ਨੇ, ਜਿੱਦਾਂ ਉਹਨਾਂ ਨੂੰ ਹਿੰਦੂ ਸਮਝਿਆ ਜਾਂਦਾ ਵਾ, ਹਿੰਦੂਆਂ ਦਾ ਇੱਕ ਪਾਰਟ ਸਮਝਿਆ ਜਾਂਦਾ, ਉਹ ਸਿੱਖ ਪਸੰਦ ਨਹੀਂ ਕਰਦੇ। ਚੰਡੀਗੜ੍ਹ ਜਿਹੜਾ ਪੰਜਾਬ ਦੀ ਜਗ੍ਹਾ ਵਾ, ਪੰਜਾਬ ਦੀ ਰਾਜਧਾਨੀ ਹੈ, ਕੈਪੀਟਲ ਹੈ, ਉਹ ਪੰਜਾਬ ਨੂੰ ਨਹੀਂ ਦਿੱਤਾ ਜਾ ਰਿਹਾ। ਪੰਜਾਬੀ ਬੋਲਦੇ ਇਲਾਕੇ ਜਿਹੜੇ ਆ ਉਹ ਅਜੇ ਤੱਕ ਪੰਜਾਬ ਨੂੰ ਨਹੀਂ ਦਿੱਤੇ ਜਾ ਰਹੇ। ਨਹਿਰੀ ਪਾਣੀ ਦਾ ਮਸਲਾ ਅੱਜ ਤੱਕ ਨਹੀਂ ਹੱਲ ਕੀਤਾ ਜਾ ਰਿਹਾ। ਰਾਜਸਥਾਨ ਫ੍ਰੀ ਪਾਣੀ ਪੰਜਾਬ ਤੋਂ ਖਾ ਲਿਆ, ਕਿਉਂ ਖੜ ਲਿਆ? ਜੇ ਸਾਨੂੰ ਕੋਲਾ ਚਾਹੀਦਾ ਬਿਹਾਰ ਤੋਂ ਤਾਂ ਅਸੀਂ ਪੈਸੇ ਦੇ ਕੇ ਲਿਆਉਂਦੇ ਹਾਂ, ਅਤੇ ਜੇ ਰਾਜਸਥਾਨ ਪੰਜਾਬ ਦਾ ਪਾਣੀ ਵਰਤਦਾ ਫ੍ਰੀ ਕਿਉਂ ਵਰਤਦਾ? ਉਹ ਤਾਂ ਪੈਸੇ ਕਿਉਂ ਨਹੀਂ ਦਿੰਦਾ ਉਹਨੂੰ? ਇਹ ਪੰਜਾਬ ਨਾਲ ਇਹੋ ਜਿਹੇ ਧੱਕੇ ਜਿਹੜੇ ਹੋ ਰਹੇ ਨੇ, ਇਹ ਜਿੰਨਾ ਚਿਰ ਧੱਕੇ ਬੰਦ ਨਾ ਹੋਏ ਉਨੀ ਦੇਰ ਜਿਹੜੀ ਆ ਉਹ ਇਹੋ ਜਿਹੀਆਂ ਪ੍ਰੋਬਲਮ ਚੱਲਦੀਆਂ ਰਹਿਣਗੀਆਂ। ਭਾਅ ਜੀ ਤੁਸੀਂ ਇੱਕ ਬੜਾ ਹੀ ਸੈਂਸਿਟਿਵ ਇੱਥੇ ਪੁਆਇੰਟ ਚੁੱਕਿਆ। ਮੈਂ ਦੇਖੋ ਪੰਜਾਬ ਦਾ ਮੁਸਲਿਮ ਫੇਥ ਦਾ ਬੰਦਾ, ਤਾਹਰ ਮੇਰਾ ਨਾਂ ਹੈ, ਪਰ ਮੈਂ ਆਪਣੇ ਆਪ ਨੂੰ ਡੰਕੇ ਦੀ ਚੋਟ 'ਤੇ ਕਹਿੰਦਾ ਕਿ ਮੈਂ ਹਿੰਦੂ ਹੈਰੀਟੇਜ ਦਾ ਹੈਗਾ, ਮੇਰੀ ਸਿਵਿਲਾਈਜੇਸ਼ਨ ਹਿੰਦੂ ਹੈ, ਮੈਨੂੰ ਆਪਣੇ ਹਿੰਦੂ ਪੁਰਖਾਂ ਦੇ ਉੱਤੇ ਮਾਣ ਹੈ। ਭਾਵੇਂ ਅਸੀਂ ਪੰਜਾਬੀ ਮੁਸਲਿਮ ਹੋਈਏ, ਭਾਵੇਂ ਪੰਜਾਬੀ ਸਿੱਖ ਹੋਈਏ, ਸਾਡੀ ਜਿਹੜੀ ਹੈਰੀਟੇਜ ਹੈ ਉਹ ਤਾਂ ਹਿੰਦੂ ਹੀ ਹੈ। ਕਿਆ ਤੁਸੀਂ ਇਸ ਗੱਲ ਨੂੰ ਫੀਲ ਨਹੀਂ ਕਰਦੇ? ਅੱਛਾ, ਸਾਡੇ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਹਿਨੇ ਤੋਂ ਇਨਕਾਰ ਕਰ ਦਿੱਤਾ, ਉਹਨਾਂ ਨੇ ਕਿਹਾ ਤਾ ਸੀ ਮੈਂ ਹਿੰਦੂ ਨਹੀਂ ਹੈ। ਸਾਡੇ ਧਰਮ 'ਚ ਵੀ ਲਿਖਿਆ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਅਸੀਂ ਨਾ ਹਿੰਦੂ 'ਚ ਬਲੀਵ ਕਰਦੇ ਹਾਂ ਨਾ ਮੁਸਲਮਾਨ 'ਚ ਬਲੀਵ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਲਿਖਿਆ ਹਿੰਦੂਓ ਅੰਨਾ ਤੁਰਕੋ ਕਾਣਾ, ਮੇਰੀ ਗੱਲ ਸਮਝੇ ਨਾ? ਬਿਲਕੁਲ ਠੀਕ। ਅਸੀਂ ਨਾ ਅੰਨੇ ਬਣਦੇ ਹਾਂ ਨਾ ਅਸੀਂ ਕਾਣੇ ਬਣ ਸਕਦੇ ਹਾਂ। ਸਾਡੇ ਧਰਮ ਦਾ ਬਲੀਵ ਹੈ ਕਿ ਅਸੀਂ ਇੱਕ ਅਕਾਲ ਪੁਰਖ ਨੂੰ ਮੰਨਦੇ ਹਾਂ, ਅਸੀਂ ਸਿੱਖ ਹਾਂ, ਵੱਖਰੀ ਕੌਮ ਹੈ। ਅਤੇ ਗੁਰੂ ਗੋਬਿੰਦ ਸਿੰਘ ਨੇ ਲਿਖਿਆ ਕਿ ਇਹ ਖਾਲਸਾ ਪ੍ਰਗਟ ਹੋ ਪਰਮਾਤਮ ਦੀ ਮੌਜ, ਅਸੀਂ ਰੱਬ ਦੀ ਮੌਜ ਨਾਲ ਪੈਦਾ ਹੋਏ ਹਾਂ, ਕਿਸੇ ਧਰਮ ਵਿੱਚੋਂ ਨਹੀਂ ਨਿਕਲੇ ਅਸੀਂ। ਸਾਡਾ ਬਲੀਵ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਸਾਡਾ ਬਲੀਵ ਦਸਾਂ ਗੁਰੂਆਂ ਵਿੱਚ ਹੈ। ਉਹ ਕਿੱਥੋਂ ਆਏ, ਕਿਹੜੇ ਧਰਮ 'ਚੋਂ ਨਿਕਲੇ? ਕਦੀ ਹਿੰਦੂ ਨੇ ਵੀ ਕਿਹਾ ਕਿ ਅਸੀਂ ਕਿਹੜੇ ਧਰਮ 'ਚੋਂ ਨਿਕਲੇ ਹਾਂ? ਕਿਹਾ ਕਦੀ ਉਹਨਾਂ? ਉਹ ਵੀ ਕਿਤੇ ਨਾ ਕਿਤੋਂ ਤਾਂ ਨਿਕਲੇ ਹੀ ਆ। ਉਹ ਕਿਉਂ ਨਹੀਂ ਕਹਿੰਦੇ ਅਸੀਂ ਉੱਥੋਂ ਆਏ ਹਾਂ? ਸਾਨੂੰ ਤੋਂ ਕਿਹਾ ਜਾ ਰਿਹਾ ਵੀ ਤੁਸੀਂ ਹਿੰਦੂਆਂ ਤੋਂ ਨਿਕਲੇ ਹੋ, ਅਸੀਂ ਨਹੀਂ ਨਿਕਲੇ ਹਿੰਦੂਆਂ ਤੋਂ। ਨਹੀਂ, ਬੜਾ ਤੁਸੀਂ ਸੋਹਣੇ ਢੰਗ ਦੇ ਨਾਲ ਐਕਸਪਲੇਨ ਕੀਤਾ ਸਾਡੇ ਵਿਊਰਸ ਨੂੰ। ਇਹ ਬਿਲਕੁਲ ਜਿਹੜੀ ਇਨਸਾਨੀਅਤ ਦਾ ਜਿਹੜਾ ਸਫ਼ਰ ਹੈਗਾ ਉਹ ਅਨਨੋਨ ਹੈ ਔਰ ਅਸੀਂ ਇੱਕ ਦੂਜੇ ਦੇ ਨਾਲ ਹੀ ਜੁੜੇ ਹੋਏ ਹਾਂ। ਅਸਲ ਗੱਲ ਜਿਹੜੀ ਹੈਗੀ ਹੈ ਉਹ ਇਨਸਾਨੀਅਤ ਦੀ ਹੈਗੀ ਹੈ। ਔਰ ਇਸ ਵੇਲੇ ਜਿਹੜਾ ਭਾਰਤ ਹੈ, ਭਾਰਤ ਦੇ ਵਿੱਚ ਸਾਰੇ ਧਰਮਾਂ ਦੇ ਲੋਕ
रह रहे ने हज़ारा सालों तो रह रहे ने सैकड़ा सालों तो रह रहे ने और उनके विच सिख धर्म के जिहड़े लोग भी ने वो भी बहुत वधिया ढंग नाल इस वेले असीं कह सकते हैं रह रहे ने। तुहानू ए जिहड़ी सूरत हाल है ये किस तरह अगे जाती नज़र आ रही है भारत की? असीं हिंदू धर्म नूं आपणा भरा समझदे आ, मुसलमान धर्म नूं वी आपणा भरा समझदे आ। असीं इक्को मिट्टी चों पैदा होए आ, इक्को मिट्टी चों असीं वड्डे होए आ, तां उत्थे ही रहिणा। कल्चर साडा वी इक्को आ, पर बलीव च फर्क आ। ਜਿਹੜੀ ਗੱਲ ਪੰਜਾਬੀ ਸਿੱਖ ਕਰਦਾ ਉਹ ਮੁਸਲਮਾਨ ਕਰਦਾ, ਉਹ ਹਿੰਦੂ ਕਰਦਾ। ਜਿਹੜਾ ਸੁਭਾਅ ਸਿੱਖ ਦਾ ਉਹ ਪੰਜਾਬੀ ਮੁਸਲਮਾਨ ਦਾ, ਉਹ ਪੰਜਾਬੀ ਹਿੰਦੂ ਦਾ। ਅਸੀਂ ਉਹਨਾਂ ਦਾ ਸਾਡਾ ਜੋੜ ਬਹੁਤ ਨੇੜੇ ਦਾ ਵਾ। ਅਸੀਂ ਉਹਨਾਂ ਦੇ ਪੈਗੰਬਰਾਂ ਦੀ ਰਿਸਪੈਕਟ ਕਰਦੇ ਹਾਂ, ਇੱਜ਼ਤ ਮਾਣ ਕਰਦੇ ਹਾਂ। ਮੰਦਰਾਂ ਵਿੱਚ ਵੀ ਅਸੀਂ ਜਾਂਦੇ ਹਾਂ, ਅਸੀਂ ਨਫ਼ਰਤ ਨਹੀਂ ਕਰਦੇ ਕਿਸੇ ਨੂੰ। ਸਿੱਖ ਧਰਮ ਦੇ ਕਿਸੇ ਧਰਮ ਦੇ ਪ੍ਰਤੀ ਨਫ਼ਰਤ ਨਹੀਂ ਹੈਗੀ। ਤੇ ਅਸੀਂ ਇਹ ਜ਼ਰੂਰ ਕਹਿੰਦੇ ਹਾਂ ਵੀ ਜੋ ਅਸੀਂ ਹੈਗੇ ਹਾਂ ਉਹ ਸਾਨੂੰ ਰਹਿਣ ਦਿੱਤਾ ਜਾਂਦਾ। ਮੈਂ ਆਖਰ 'ਤੇ ਦੋ ਚਾਰ ਗੱਲਾਂ ਫਿਰ ਉਹ ਪਾਕਿਸਤਾਨ ਦੇ ਕੋਰੀਡੋਰ ਨਾਲ ਅਤੇ ਪਾਕਿਸਤਾਨ ਦੇ ਬਾਰੇ ਤੁਸੀਂ ਜਿਹੜੀ ਗੱਲ ਕਹੀ ਸੀ ਕਿ ਉੱਥੇ ਉੱਤੋਂ ਉੱਤੋਂ ਸਾਰਾ ਕੁਛ ਚੰਗਾ ਵਿਖਾਇਆ ਜਾਂਦਾ ਲੇਕਿਨ ਹੋ ਨਹੀਂ ਰਿਹਾ ਚੰਗਾ, ਉਹਦੇ ਬਾਰੇ 'ਚ ਤੁਹਾਡੀ ਡੂੰਘੀ ਨਜ਼ਰ ਹੋਰ ਕੀ ਕਹਿੰਦੀ ਹੈ? ਦੇਖੋ ਜੀ, ਜਿਹੜਾ ਕੋਰੀਡੋਰ ਹੈ, ਜਿਹੜੇ ਉੱਥੋਂ ਦੇ ਇਸਲਾਮ ਨੂੰ ਮੰਨਣ ਵਾਲੇ ਮੌਲਵੀ ਨੇ, ਉਹਨਾਂ ਦੀਆਂ ਕਈ ਵੀਡੀਓ ਆਈਆਂ ਨੇ। ਉਹਨਾਂ ਨੇ ਕਿਹਾ ਕਿ ਅਸੀਂ ਸਿੱਖਾਂ ਨੂੰ ਹਿੰਦੁਸਤਾਨ ਦੇ ਨਾਲ ਕੋਰੀਡੋਰ ਬਣਾਉਣ ਦੇ ਬਾਅਦ ਅਸੀਂ ਲੜਾਉਣਾ। ਮੇਰੀ ਗੱਲ ਸਮਝਦੇ ਨਾ? ਜਦੋਂ ਤੁਸੀਂ ਕਿਸੇ ਧਰਮ ਦੀ ਮਦਦ ਕਰਦੇ ਹੋ, ਇਨਸਾਨੀਅਤ ਦੀ ਮਦਦ ਕਰਦੇ ਹੋ, ਤੇ ਪਿੱਛੇ ਮਨਸਾ ਤੁਹਾਡੀ ਹੋਰ ਹੋਵੇ, ਉਹ ਫਿਰ ਉਹ ਗੱਲ ਬਣਦੀ ਨਹੀਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਅਸੀਂ ਉੱਥੇ ਹੈਗੇ ਹਾਂ, ਸਾਡੇ ਗੁਰੂ ਘਰ, ਉਹ ਉੱਥੇ ਉਹਨਾਂ ਦੀ ਰਿਸਪੈਕਟ ਹੋਵੇ, ਉਹਨਾਂ ਦੀਆਂ ਬਿਲਡਿੰਗਾਂ ਬਣਨ, ਉਹਨਾਂ ਦੀਆਂ ਜ਼ਮੀਨਾਂ ਇਹ ਖਾਈ ਨਾ ਜਾਣ। ਹੁਣ ਆਪਣੇ ਨਨਕਾਣਾ ਸਾਹਿਬ ਦੀ ਸਾਰੀ ਜ਼ਮੀਨ ਉੱਥੇ ਖਾ ਗਏ ਆ, ਸਾਡਾ ਵਿਕਾਸ ਬੋਰਡ ਸਾਡਾ ਹੋਵੇ, ਅਸੀਂ ਆਪਣੇ ਗੁਰੂ ਘਰਾਂ ਦੀ ਆਪ ਮੈਨੇਜਮੈਂਟ ਕਰੀਏ, ਹਿੰਦੂ ਆਪਣੇ ਮੰਦਰਾਂ ਦੀ ਆਪ ਮੈਨੇਜਮੈਂਟ ਕਰਨ। ਇਹ ਮੰਗ ਕਿਉਂ ਨਹੀਂ ਮੰਗੀ ਜਾਂਦੀ? ਇਹ ਗਲਤ ਕੀ ਚੀਜ਼ ਆ? ਹਿੰਦੂ ਮੰਦਰ ਢਾਏ ਜਾ ਰਹੇ ਆ, ਜਨਾਨੀਆਂ ਨੂੰ ਕਨਵਰਟ ਕੀਤਾ ਜਾ ਰਿਹਾ, ਸਿੱਖਾਂ ਦਾ ਵੀ ਇਹੋ ਭਾਵ ਹੋ ਰਿਹਾ। ਸਿੱਖਾਂ ਦਾ ਥੋੜ੍ਹਾ ਘੱਟ ਆ, ਹਿੰਦੂਆਂ ਦਾ ਥੋੜ੍ਹਾ ਜ਼ਿਆਦਾ ਵਾ, ਪਰ ਹੋਰ ਦੋਨਾਂ ਦਾ ਹੀ ਆ। ਤੁਸੀਂ ਕਿਹਾ ਕਿ ਉੱਥੇ ਤੋਂ ਜਿਹੜੇ ਮੌਲਵੀ ਨੇ ਉਹ ਕਦੀ ਵੀ ਸਿੱਖ ਧਰਮ ਔਰ ਹਿੰਦੂ ਧਰਮ ਦੇ ਲੋਕਾਂ ਨੂੰ ਇਕੁਅਲ ਰਾਈਟ ਨਹੀਂ ਦੇਣਗੇ। ਮੈਂ ਤੁਹਾਡੇ ਨਾਲ ਸਹਿਮਤ ਹਾਂ, ਲੇਕਿਨ ਜਿਹੜੀ ਸਰਕਾਰ ਹੈਗੀ ਹੈ, ਨਨਕਾਣਾ ਸਾਹਿਬ ਦੀ ਜ਼ਮੀਨ ਹੈ ਜਿਵੇਂ ਖਾਧੀ ਜਾ ਰਹੀ ਹੈ, ਉਹ ਤਾਂ ਮੌਲਵੀ ਨਹੀਂ ਖਾ ਰਹੇ, ਤਾਂ ਸਰਕਾਰ ਹੀ ਖਾਧੀ ਜਾ ਰਹੀ ਹੈ। ਸਰਕਾਰ ਦੇ ਵਿੱਚ ਇਮਰਾਨ ਖਾਨ ਦੇ ਜਿਹੜੇ ਫੋਰਨ ਮਿਨਿਸਟਰ ਨੇ, ਉਹਨਾਂ ਨੇ ਜਦੋਂ ਕਰਤਾਰਪੁਰ ਕੋਰੀਡੋਰ ਦੀ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਜੀ ਅਸੀਂ ਗੁਗਲੀ ਖੇਡ ਰਹਿ ਗਏ ਹਾਂ। ਇਹਦੇ 'ਚ ਸਾਨੂੰ ਸਰਕਾਰ ਦੀ ਵੀ ਨਜ਼ਰ ਆਈ ਮਨਸ਼ਾ ਕਿ ਉਹ ਵੀ ਨਹੀਂ ਆਪਣੇ ਨੀਅਤੋਂ ਚੰਗੇ ਹੈਗੇ। ਜਿਹੜੀ ਐਸਟੈਬਲਿਸ਼ਮੈਂਟ ਹੈ ਪਾਕਿਸਤਾਨ ਦੀ ਆਰਮੀ ਅਤੇ ਇੰਟੈਲੀਜੈਂਸ ਏਜੰਸੀਆਂ, ਉਹ ਖਾਲਿਸਤਾਨ ਦਾ ਖੇਡ ਕੀਤੀਆਂ ਜਾ ਰਹੀਆਂ ਨੇ। ਤਾਂ ਸਿਰਫ ਮੌਲਵੀ ਨਾ ਹੋਏ ਨਾ, ਬਲਕਿ ਸਰਕਾਰ ਵੀ, ਪੋਲੀਟੀਕਲ ਸਰਕਾਰ ਵੀ ਅਤੇ ਐਸਟੈਬਲਿਸ਼ਮੈਂਟ ਵੀ ਇਹਦੇ ਸ਼ਾਮਿਲ ਨੇ, ਤੁਸੀਂ ਸਮਝਦੇ ਜਾਂ? ਜਿਹੜੀ ਸਰਕਾਰ ਹੈ ਜੀ, ਉਹ ਜੇ ਸੁਧਾਰ ਕਰਨਾ ਚਾਹੁੰਦੀ ਆ ਤੇ ਵਕਾਰ ਬੋਰਡ ਜਿਹੜਾ ਪਾਰਟ ਆਫ ਗਵਰਨਮੈਂਟ ਹੁੰਦਾ ਵਾ। ਮੇਰੀ ਗੱਲ ਸਮਝੇ ਤੁਸੀਂ ਜੀ? ਜੋ ਪਾਰਟ ਆਫ ਗਵਰਨਮੈਂਟ ਹੈ, ਤਾਂ ਗਵਰਨਮੈਂਟ ਹੀ ਕਰ ਰਹੀ ਹੈ। ਜੇ ਉਹ ਸਾਡਾ ਵਕਾਰ ਬੋਰਡ ਹੋਵੇ, ਜਿੱਦਾਂ ਪੰਜਾਬ 'ਚ ਆ ਵਕਾਰ ਬੋਰਡ ਮੁਸਲਮਾਨਾਂ ਦਾ, ਉਹਨਾਂ ਦੇ ਦਫ਼ਤਰ ਵੀ ਬਣੇ ਆ, ਉਹਨਾਂ ਦੇ ਮੁਲਾਜ਼ਮ ਵੀ ਮੁਸਲਮਾਨ ਆ, ਕੋਈ ਪ੍ਰਾਪਤੀ ਜੇ ਮੁਸਲਮਾਨਾਂ ਦੀ ਹੈਗੀ ਆ ਤਾਂ ਉਹ ਲੀਗ 'ਤੇ ਦਿੰਦੇ ਆ, ਉਹਦਾ ਕਿਰਾਇਆ ਲੈਂਦੇ ਆ, ਉਹਦੀ ਇਨਕਮ ਘਰ ਨੂੰ ਜਾਂਦੀ ਆ। ਸਾਡੀ ਇਨਕਮ ਕਿੱਥੇ ਜਾਂਦੀ ਆ? ਉਹ ਖਾ ਵੀ ਜਾਂਦੇ ਆ, ਉਹਨਾਂ ਨੇ ਜੇਬਾਂ 'ਤੇ ਸਿੱਟਾਂ ਪਾਈਆਂ ਹੁੰਦੀਆਂ, ਦਰਬਾਰਾਂ ਬੈਠੇ ਹੁੰਦੇ ਆ। ਉਹਨਾਂ ਦਾ ਬਲੀਕ ਨਹੀਂ ਹੈਗਾ ਸਾਡੇ ਧਰਮ 'ਚ, ਫਿਰ ਉਹਨਾਂ ਦਾ ਉੱਥੇ ਆਉਣਾ ਵੀ ਠੀਕ ਨਹੀਂ ਹੈਗਾ। ਉਹ ਆਉਣ, ਲੰਗਰ ਪਾਣੀ ਛਕਣ, ਬਹਿਣ, ਪਰ ਉਹਨਾਂ ਦੀ ਮੈਨੇਜਮੈਂਟ ਸਿੱਖਾਂ ਨੂੰ ਦੇਣੀ ਚਾਹੀਦੀ ਹੈ। ਹਿੰਦੂਆਂ ਦੇ ਕਿੰਨੇ ਮੰਦਰ ਆ, ਇਤਿਹਾਸਕ ਮੰਦਰ ਨੇ, ਕੋਈ ਮੈਨੇਜਮੈਂਟ ਹਿੰਦੂਆਂ ਦੀ ਨਹੀਂ, ਕਿਉਂ ਨਹੀਂ ਹੈਗੀ? ਇਹ ਤਾਂ ਹਿੰਦੁਸਤਾਨ ਦੀ ਸਰਕਾਰ ਨੂੰ ਸਖ਼ਤ ਕਦਮ ਚੁੱਕਣਾ ਚਾਹੀਦਾ ਵਾ ਕਿ ਤੁਸੀਂ ਇਹ ਸਿਰਿਆਂ ਨੂੰ ਧੱਕਾ ਕਰਦੇ ਹੋ। ਤੇ ਜੇ ਸਰਕਾਰ ਕੋਈ ਨਹੀਂ ਐਕਸ਼ਨ ਲੈਂਦੀ ਜਾਂ ਉਹਨਾਂ ਨੂੰ ਕੋਈ ਨਹੀਂ ਪ੍ਰੋਟੈਸਟ ਕਰਦੀ, ਫਿਰ ਜੋ ਹੋ ਰਿਹਾ ਹੋ ਰਿਹਾ।
आखिर ते कोई ऐसी गल कोई मैसेज तुसी जसवंत भाई देना चाहो दोवें सरकारां नूं या इंदे नाल नाल बरतानिया च वास्ते सिख भैन भरावां नूं बल्कि ग्लोबल डायस्पोरा ते जिहड़े सिख भैन भरा रहिंदे ने कि इह सारियां जिहड़ियां समस्यावां ने इहनां नूं किस तरह ਉਹ ਐਡਰੈਸ ਕਰ ਸਕਦੇ ਨੇ ਮੈਂ ਤੇ ਕਹਿੰਦਾ ਜੀ ਪਾਕਿਸਤਾਨ ਗਵਰਨਮੈਂਟ ਨੂੰ ਉਹਨਾਂ ਨੂੰ ਇਹ ਕਹਣਾ ਆ ਕਿ ਤੁਸੀਂ ਕਲੇ ਕਸ਼ਮੀਰ ਵਿੱਚ ਮੁਸਲਮਾਨ ਨਹੀਂ ਹੈਗਾ ਚਾਈਨਾ 'ਚ ਮੁਸਲਮਾਨਾਂ 'ਤੇ ਅੱਤਿਆਚਾਰ ਹੋ ਰਿਹਾ ਬ੍ਰਹਮਾ 'ਚ ਮੁਸਲਮਾਨਾਂ 'ਤੇ ਅੱਤਿਆਚਾਰ ਹੋ ਰਿਹਾ ਜੇ ਤੁਸੀਂ ਮੁਸਲਮਾਨ ਭਰਾਵਾਂ ਨੂੰ ਹੀ ਬਚਾਉਣਾ ਤੇ ਸਾਰਿਆਂ ਵੱਲ ਧਿਆਨ ਦੇਵੋ ਕਲੇ ਕਸ਼ਮੀਰ ਵੱਲ ਨਾ ਦੇਖੋ ਤੁਸੀਂ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਸਿੱਖ ਅਸੀਂ ਕੈਨੇਡਾ 'ਚ ਬੈਠੇ ਅਮੈਰੀਕਾ 'ਚ ਬੈਠੇ ਯੂਕੇ 'ਚ ਬੈਠੇ ਅਸੀਂ ਪੰਜਾਬ ਦੇ ਸਿੱਖਾਂ ਨਾਲ ਸਾਡੇ ਵੱਲ ਧਿਆਨ ਹੈ ਅਫਗਾਨਿਸਤਾਨ ਦੇ ਸਿੱਖਾਂ ਵੱਲ ਸਾਡਾ ਧਿਆਨ ਹੈ ਤੇ ਤੁਸੀਂ ਕਹਿੰਦੇ ਕਸ਼ਮੀਰ ਦੇ ਮੁਸਲਮਾਨ ਨੂੰ ਮੁਸਲਮਾਨ ਕੋਲ ਸਮਝਦੇ ਹੋ ਹਿੰਦੁਸਤਾਨ ਦੇ ਮੁਸਲਮਾਨ ਨੂੰ ਮੁਸਲਮਾਨ ਕੋਲ ਸਮਝਦੇ ਹੋ ਬਾਕੀ ਜਿੱਥੇ ਜ਼ੁਲਮ ਹੋ ਰਿਹਾ ਬ੍ਰਹਮਾ ਵਿੱਚ ਚਾਈਨਾ 'ਚ ਉੱਧਰ ਕੋਈ ਨਹੀਂ ਧਿਆਨ ਦਿੰਦੇ ਅਸੀਂ ਇਹ ਚਾਹਾਂਗੇ ਇਹ ਜਿਹੜਾ ਭਾਰਤ ਦੀ ਲੜਾਈ ਆ ਇਹਦਾ ਕੋਈ ਬੈਨੀਫਿਟ ਨਹੀਂ ਪੰਜਾਬੀਆਂ ਨੂੰ ਇਕੱਠੇ ਹੋਣ ਦਿਓ ਲੜਾਈ ਝਗੜਾ ਕਰੋ ਬੰਦ ਤੇ ਦੋਨੋਂ ਕੰਟਰੀ ਆਸ ਵਿੱਚ ਆਉਣ ਜਾਣ ਇੱਕ ਦੂਜੇ ਦੀ ਬਿਜਨਸ ਚੱਲਣ ਉੱਧਰ ਦੀਆਂ ਕਣਕਾਂ ਸਬਜ਼ੀਆਂ ਇੱਕ ਦੂਜੇ ਕੰਟਰੀ 'ਚ ਜਾਣ ਤੇ ਗਰੀਬੀ ਅੱਧੀ ਖਤਮ ਹੋ ਜਾਂਦੀ ਆ ਪਰ ਇਹ ਗੱਲ ਜਿਹੜੀ ਆ ਫੌਜ ਨੂੰ ਪਾਕਿਸਤਾਨੀ ਫੌਜ ਨੂੰ ਚੰਗੀ ਲੱਗਦੀ ਉਹਨਾਂ ਦਾ ਰੋਟੀ ਪਾਣੀ ਬੰਦ ਹੁੰਦਾ ਇਹਦੇ ਨਾਲ ਤੁਸੀਂ ਦੱਸੋ ਜੇ ਪੰਜਾਬ ਤੇ ਪਾਕਿਸਤਾਨ 'ਚ ਜਾਈਦਾ ਤੇ ਸਾਨੂੰ ਇਹ ਫੀਲਿੰਗ ਹੁੰਦੀ ਆ ਇੱਕੋ ਬੋਲੀ ਇੱਕੋ ਕਲਚਰ ਇੱਕੋ ਤਰ੍ਹਾਂ ਦਾ ਉਹ ਵੀ ਬਾਹ ਫੜ ਕੇ ਭਾਲ ਲੈਂਦੇ ਆ ਭਾਜੀ ਰੋਟੀ ਖਾਓ ਜੀ ਅੱਧੀ ਖਾਓ ਜੀ ਇਹੋ ਹੀ ਪੰਜਾਬ ਦਾ ਵਾ ਫਰਕ ਤਾਂ ਕੋਈ ਹੈ ਨਹੀਂ ਫਰਕ ਤਾਂ ਸਰਕਾਰਾਂ ਨੇ ਪਾਇਆ ਹੋਇਆ ਵਾ ਤੁਸੀਂ ਇਹਦੇ ਵਿੱਚ ਤਸਵੀਰ ਧਰਮੀ ਲੋਕ ਜਿਹੜੇ ਉਹਨਾਂ ਨੇ ਪਾਇਆ ਹੋਇਆ ਹਾਂ ਤੁਸੀਂ ਇਹਦੇ 'ਚ ਬੜੀ ਇੱਕ ਵਧੀਆ ਗੱਲ ਕੀਤੀ ਮੇਰੀ ਦੁੱਖ ਦੀ ਰੱਗ ਵੀ ਛੇੜੀ ਮੈਂ ਥੋੜ੍ਹੀ ਜਿਹੀ ਗੱਲ ਕਰਾਂਗਾ ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਪਾਕਿਸਤਾਨ ਦੀ ਸਰਕਾਰ ਸਿਰਫ ਕਸ਼ਮੀਰ ਦੇ ਮੁਸਲਮਾਨਾਂ ਦੀ ਗੱਲ ਕਰਦੇ ਨੇ ਪੋਲੀਟੀਕਲ ਫਾਇਦੇ ਵਾਸਤੇ ਨਾ ਉਹ ਚੀਨ ਦੀ ਗੱਲ ਕਰਦੇ ਨੇ ਮੈਂ ਇਹਦੇ 'ਚ ਹੋਰ ਗੱਲ ਸ਼ਾਮਿਲ ਕਰਾਂਗਾ ਜਿਹੜੇ ਮੁਸਲਮਾਨ ਬੰਗਲਾਦੇਸ਼ ਦੇ ਪਾਕਿਸਤਾਨ ਦੀ ਆਰਮੀ ਨੇ ਆਪ ਮਾਰੇ ਉਹਨੂੰ ਵੀ ਕਦੀ ਯਾਦ ਕਰ ਲੈਣ ਉਹ ਮਿਲੀਅਨ ਤੋਂ ਜ਼ਿਆਦਾ ਮੁਸਲਮਾਨ ਸਨ ਇਹਦੇ ਨਾਲ ਨਾਲ ਜਿਹੜੇ ਕੁਰਦ ਮੁਸਲਮਾਨ ਨੇ ਉਹ ਸੀਰੀਆ ਦੇ ਮੁਸਲਮਾਨ ਅਤੇ ਤੁਰਕੀ ਦੇ ਮੁਸਲਮਾਨ ਈਰਾਨ ਦੇ ਇਰਾਕ ਦੇ ਮੁਸਲਮਾਨ ਮਾਰ ਰਹੇ ਨੇ ਉਹਦੇ 'ਤੇ ਕਿਉਂ ਆਵਾਜ਼ ਨਹੀਂ ਉਠਾਉਂਦੇ ਤੁਸੀਂ ਕਦੀ ਇਹ ਵੀ ਸਵਾਲ ਉਠਾਓ ਨਹੀਂ ਅਸੀਂ ਤਾਂ ਕਹਿੰਦੇ ਹਾਂ ਜੀ ਜੇ ਮੁਸਲਮਾਨ ਬ੍ਰਦਰਹੁੱਡ ਹੈ ਤਾਂ ਸਾਰੇ ਵਰਲਡ ਦਾ ਹੋਣਾ ਚਾਹੀਦਾ ਜਿੱਥੇ ਕਿਸੇ ਮੁਸਲਮਾਨ ਨੂੰ ਤੰਗੀ ਆ ਉਹ ਮੁਸਲਮਾਨ ਕੰਟਰੀ ਉਹਦੀ ਮਦਦ ਕਰਨ ਲੇਕਿਨ ਜਿਹੜੇ ਮੁਸਲਮਾਨ ਆਪ ਮਾਰਦੇ ਨੇ ਮੁਸਲਮਾਨ ਆਪ ਹੀ ਮੁਸਲਮਾਨਾਂ ਨੂੰ ਮਾਰਦੇ ਪਏ ਨੇ ਤਾਂ ਉਹਦੇ ਬਾਰੇ ਕੀ ਕਹੋ ਜਿੱਥੋਂ ਤੱਕ ਕਸ਼ਮੀਰ ਦਾ ਮਸਲਾ ਜੀ ਇਹ ਪਾਕ ਸਾਹਿਬ ਕਸ਼ਮੀਰ ਕਦੀ ਪਾਕਿਸਤਾਨ 'ਚ ਨਹੀਂ ਰਹਿਣਾ ਕਸ਼ਮੀਰ ਪਾਰਟ ਆਫ ਇੰਡੀਆ ਤੇ ਇੰਡੀਆ 'ਚ ਹੀ ਰਹਿਣਾ ਤੇ ਕਸ਼ਮੀਰ ਪਹਿਲਾਂ ਸਿੱਖਾਂ ਕੋਲ ਸੀ ਸਾਡਾ ਹੱਕ ਤਾਂ ਬਣਦਾ ਸਾਡੀ ਉਹ ਸਟੇਟ ਸੀ ਸਿੱਖ ਰਾਜ ਵੇਲੇ ਜੰਮੂ ਕਸ਼ਮੀਰ ਸਾਡੀ ਸਟੇਟ ਸੀ ਉਹ ਕਸ਼ਮੀਰੀਆਂ ਦੀ ਕਦੀ ਕਿੰਗਡਮ ਨਹੀਂ ਬਣੀ 1947 ਤੱਕ ਉਹ ਕਸ਼ਮੀਰੀਆਂ ਦੀ ਕਿੰਗਡਮ ਨਹੀਂ ਸੀ ਹੈਗੀ ਉਹ ਤੇ ਹਿੰਦੂ ਰਾਜਾ ਸੀ ਇਸ ਕਰਕੇ ਇਹ ਰੋਜ਼ ਕਹਿਣਾ ਕਸ਼ਮੀਰੀਆਂ ਦਾ ਈਵਨ ਕਸ਼ਮੀਰੀ ਵੀ ਜੰਮੂ ਦੇ ਡੋਗਰਿਆਂ ਨੂੰ ਦੱਬ ਰਹੇ ਨੇ ਉਹਨਾਂ ਨੇ ਡੋਗਰੀ ਬੋਲੀ ਬੰਦ ਕਰ ਦਿੱਤੀ ਪਾਕਿਸਤਾਨ ਦੇ ਵਿੱਚ ਜੰਮੂ ਦੇ ਲੋਕ ਆ ਉਹਨਾਂ ਉਹ ਡੋਗਰੀ ਬੋਲੀ ਨਹੀਂ ਬੋਲ ਸਕਦੇ ਆ ਹੁਣ ਮੋਦੀ ਗੌਰਮੈਂਟ ਨੇ ਡੋਗਰੀ ਬੋਲੀ ਉੱਥੇ ਲਾਗੂ ਕੀਤੀ ਆ ਪਿਛਲੇ 70 ਸਾਲ ਤੋਂ ਡੋਗਰੀ ਬੋਲੀ ਦਾ ਵੀ ਸੱਤਿਆਨਾਸ਼ ਹੋਣਾ ਕਰ ਦਿੱਤਾ ਇਸ ਕਰਕੇ ਇਹਨਾਂ ਨੂੰ ਭੁੱਲ ਜਾਣਾ ਚਾਹੀਦਾ ਜੇ ਇਹ ਪੰਜਾਬ ਇੰਡੀਆ ਦੇ ਕਸ਼ਮੀਰ ਦੀ ਗੱਲ ਕਰਦੇ ਆ ਇਹਨਾਂ ਪਾਕਿਸਤਾਨ ਦਾ ਕਸ਼ਮੀਰ ਕਿਹੜਾ ਇੰਡੀਪੈਂਡੈਂਟ ਕਰ ਦਿੱਤਾ ਉਹਨੂੰ ਵੱਖਰਾ ਦੇਸ਼ ਬਣਾ ਦਿੰਦੇ ਉਹਨਾਂ ਆਪਣੇ ਪਾਕਿਸਤਾਨ ਤੋਂ ਬਣਾਇਆ ਹੋਇਆ ਉਹਨਾਂ ਆਪਣਾ ਵੱਖਰਾ ਕੰਟਰੀ ਬਣਾ ਕੇ ਕਹਿੰਦੇ ਅਸੀਂ ਤਾਂ ਬਣਾ ਤਾ ਜੀ ਤੇ ਤੁਸੀਂ ਵੀ ਬਣਾ ਦਿਓ ਆਪ ਉੱਤੇ ਕਬਜ਼ਾ ਕਰੀ ਫਿਰਦੇ ਆ ਤੇ ਇੰਡੀਆ ਦਾ ਕਹਿੰਦੇ ਤੁਸੀਂ ਕਬਜ਼ਾ ਨਾ ਕਰੋ ਜਦੋਂ ਵੀ ਉਸ ਨੇ ਕਿੰਗ ਦੇਖ ਕੇ ਦਿੱਤਾ ਹੋਇਆ ਕਿ ਮੈਂ ਇੰਡੀਆ 'ਚ ਮਿਲਣਾ ਚਾਹੁੰਦਾ ਮੈਨੂੰ ਇੱਥੇ ਮਿਲਾ ਲਓ ਉਹਨਾਂ ਦਾ ਤਾਂ ਲੀਗਲੀ ਹੱਕ ਬਣ ਜਾਂਦਾ ਤੇ ਪਾਕਿਸਤਾਨ ਦਾ ਕੀ ਹੱਕ ਬਣਦਾ ਜੀ ਉੱਥੇ ਬਹੁਤ ਬਹੁਤ ਧੰਨਵਾਦ ਜੀ ਮੈਂ ਸ਼ੁਕਰਗੁਜ਼ਾਰ ਹਾਂ ਬਹੁਤ ਬਹੁਤ ਜਸਵੰਤ ਭਾਅ ਜੀ ਤੁਹਾਡੇ ਬਹੁਤ ਹੀ ਵੈਲਿਊਏਬਲ ਵਿਚਾਰਾਂ ਦਾ ਔਰ ਅਸੀਂ ਤੁਹਾਨੂੰ ਬੇਨਤੀ ਕਰਦੇ ਰਹਾਂ ਕਰਾਂਗੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਜਿਹੜੇ ਖੁੱਲ੍ਹੇ ਔਰ ਓਨੈਸਟ ਜਿਹੜੇ ਵਿਚਾਰ ਨੇ ਉਹ ਦੁਨੀਆ ਤੱਕ ਪਹੁੰਚਣੇ ਚਾਹੀਦੇ ਨੇ ਬਹੁਤ ਬਹੁਤ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਦੀ ਫਤਿਹ ਤੁਸੀਂ ਗੱਲਬਾਤ ਸੁਣੀ ਜਸਵੰਤ ਸਿੰਘ ਠੇਕੇਦਾਰ ਜੀ ਦੀ
जेरे प्रेजिडेंट ने मीरी पीरी गुरद्वारा लंडन दे और उन्होंने खुल के गलबात की अपने कंसर्नस के हवाले नाल भी अपने विचारों के हवाले दे नाल भी। मेरा ख्याल है कि अज की जी टैग टीवी यूके स्टूडियो की गलबात है वो तुहाडे वास्ते बड़ी ही इंपॉर्टेंट रही होगी क्योंकि इस गलबात दे विच तुहानूं इस गल का नितारा मिल गया होगा कि किस तरह बरतानिया दे विच वसन वाली सिख बरादरी पाकिस्तान दे करतारपुर कोरीडोर नूं ते पाकिस्तान दे खालिस्तानी एजेंडे नूं ते पाकिस्तान दे विच सिखां दी सिचुएशन नूं वेखदे ने। अज दा यूके टैग टॉक देखण दा बहुत बहुत शुक्रिया। थैंक यू फॉर वॉचिंग यूके टैग टॉक शो विद ताहिर गोरा एट टैग टीवी। टैग टीवी यूके टॉक शो लंडन डायलॉग एंड डिस्कोर्स Every Tuesday night, 7 p.m. UK time. Subscribe TAG TV YouTube channel and press the notification button.